ਵਾਹਿਗੁਰੂ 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 ਸੁਣਿਆ ਹਮਾਰੇ ਸੱਜਣਾ ਆਪਣੀ ਆਪਣੀ ਬੇਨਤੀਆਂ ਅਰਜ਼ੋਈਆਂ ਲੈ ਕੇ ਆਏ ਆ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦਾ ਪ੍ਰਕਾਸ਼ ਲਿਆੜਾ ਸਾਡੀ ਬੇਨਤੀ ਹੈ ਸਭ ਤੋਂ ਵੱਡੀ ਬੇਨਤੀ ਹੈ ਜੇ ਚਰਨਾਂ ਨਾਲ ਲਾਇਆ ਅਤੇ ਲਾਈ ਰੱਖੇ ਉਹ ਅਖੀਰਲੇ ਸਵਾਸਾਂ ਤੱਕ ਨਿਭ ਜਾਵੇ ਬੋਲਿਓ ਜਰਾ ਸੁਣਿਆ ਹਮਾਰੇ ਸੱਜਣਾ ਸਾਰੀ ਸੰਗਤ ਸੁਣਿਆ ਹਮਾਰੇ ਸੱਜਣਾ ਇੱਕ ਕਰੋ ਬੇਨਤੀਆਂ ਇੱਕ ਕਰੋ ਬੇਨਤੀਆਂ ਸੁਣਿਆ ਬੋਲੋ ਹਮਾਰੇ ਸੱਜਣਾ ਸੁਣਿਆ ਹਮਾਰੇ ਸੱਜਣਾ ਬੋਲੋ ਵਾਹਿਗੁਰੂ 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 ਸੰਗਤ ਬੋਲੋ ਵਾਹਿਗੁਰੂ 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 ਸਾਰੀ ਸੰਗਤ ਬੋਲੋ ਵਾਹਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਬੋਲੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਮਾਰੇ ਸੱਜਣਾ ਸੁਣਿਆ ਹਮਾਰੇ ਸੱਜਣਾ ਇੱਕ ਕਰੋ ਬੇਨਤੀਆਂ ਇੱਕ ਕਰੋ ਬੇਨਤੀਆਂ ਇੱਕ ਕਰੋ ਬੇਨਤੀਆਂ ਕਰੋ ਬੇਨਤੀਆਂ ਇੱਕ ਕਰੋ ਬੇਨਤੀਆਂ ਇੱਕ ਕਰੋ ਕੋਈ ਰਸਨਾ ਬਾਜੀ ਨਾ ਰਹੇ ਤਿਸ ਮੋਹਨ ਲਾਲ ਪਿਆਰੇ ਤਿਸ ਵਾਹਿਗੁਰੂ ਵਾਹਿ
सज्जन गुरु ग्रंथ साहिब है जिन्हां दा प्यार गुरु ग्रंथ साहिब है बोलो जरा हमारे सज्जन सारी संगत बोली सुनिया हमारे सज्जन बोलो सुनिया हमारे सज्जन एक करो बेनंतिया एक करो वाहिगुरु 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 तिस मोहन लाल प्यारे तिस मोहन लाल प्यारे तिस मोहन लाल प्यारे तिस मोहन लाल प्यारे हाँ फिरो आखो सारी सतनाम श्री वाहिगुरु जी
संगत बड़ी बैठी, आवाज नहीं आई, फिर बोलो सतनाम। गुरु ग्रंथ साहिब महाराज जिया के पहले प्रकाश पुरब समर्पित गुरद्वारा अकालगढ़ साहब बाबा बुढ़ा साहब ग्रंथी सभा के इस उपराले होर साध संग गुरु साहब जिया के प्रकाश दिहाड़े के दर्शन करने वास्ते आई समूह साध संगत दास दे जथे की हाजरी प्रवान करो। बेनती है भी जे कल्ले आपां फतेह बुलाईए ना गुरु साहब नूं कल्ले ते की पता साडी फतेह गुरु नूं प्रवान होवे के ना होवे, पर जदों संगत फतेह बुलाउंदी है ते सारिआं ते गुरु की नज़र होंदी है। इस करके कोई इस बख्शिश तो इस खजाने तो वांझा ना रह जावे, दोवें हथ जोड़ो, हाथ जोड़ने उस दे अगे जिहदे अगे हाथ जोड़े कदी खाली नहीं जाते, सीस झुकाना उहदे अगे जिहदे अगे सीस झुका के नामोशी का सामना नहीं करना पैंदा। ते साध संगत गुरु साहब झोलियां भरदे ने खाली नहीं तोड़दे, दोवें हाथ जोड़ो, सीस झुकाओ, फतेह का आवाजा बुलंद करदियां माइक वालियां तो अलावा पिछे तक सारी संगत गज वज के बोलो जी वाहेगुरु जी का वाहेगुरु जी की फतेह। गुरु ग्रंथ साहिब महाराज जी का पहला प्रकाश श्री हरिमंदर साहब की धरती जो अज असी मना रहे हैं, गुरु अर्जन देव महाराज जदों बाणी संपूर्ण करके लैके जा रहे हैं, बाबा बुढ़ा साहब पहले ग्रंथी साहिब अज गुरु साहब जी का प्रकाश पुरब मना रहे हैं आप। मैं कल भी क्योंकि समा बड़ा लिमिटेड होंदा है, स्टेज का एक एक मिनट कीमती होंदा है, कल भी मैं बेनती कर रहा सी भी पूरे गुरु की निशानी की बाणी दे विचों पढ़िए। अज बहुत गुरु बन बन के बैठ चुके ने पर पूरे गुरु की निशानी की आ, गुर पूरा इत्थे पूरा अखर लाया, गुर पूरा भेटियो, भेटियो दा मतलब है मिलिया। पूरे गुरु दी की निशानी है भाई, गुर पूरा भेटियो वडभागी मन है भया प्रगासा, तेरे अंदर शांति आ जावे, तेरे अंदर आनंद आ जावे, जिन्हों मिलके तेरे अंदर टका आ जावे, समझ ले तेनू पूरा गुरु मिल गया। मन है भया प्रगासा, फिर अगली निशानी हुण देखो तुसी जिन्हें मत्था टेक रहे ने, जिनी संगत बैठी है माइक वाल आवाज वाल ध्यान दे, ए पावर किसी कोल भी नहीं हैगी जेड़ी मैं अगली पंक्ति बाणी दी बोलन लग्या, ए केवल गुरु ग्रंथ साहिब कोल है। कोए ना पहुंचन हारा दूजा, बाणी दी पंक्ति जपजी साहिब दा पाठ तुहाडे सिर ते बिपता पई होवे, मां भी ना होवे, प्यो भी ना होवे, कोई सहायक भी ना होवे, उत्थे बैठ के भी जपजी साहब का मूल मंत्र का गुरमंत्र का जाप कर लियो, ये पावर केवल गुरु ग्रंथ साहब विच है। कहिंदे कोई ना पहुंचन हारा दूजा अपने साहिब का प्रवासा, ये मेरे सतगुरु की पावर है। एक पंक्ति बोलियो जरा श्री हर कृष्ण ध्याई है, पढ़ते हैं ना ते बोल के तुहाडे ते कृपा भी होएगी, बोलो श्री हर कृष्ण अगे की कहते जिस डिठा सब दुख जाए, कमाल होगी फिर कहते ने जी दे दर्शन करते हैं सारे दुख मिट जान, इत्थे ही नहीं जी दा नाम लिया गुरु तेग बहादुर सिमरी है घर नौने दे आवे ताए, कहते सब थाई होए सहाय। अज एक टाइम दे उते अरदास होंदी है ते बोलिया जांदा नानक नाम चढ़दी कला तेरे भाणे सरबत दा भला, ते जे एक टाइम उते लखां गुरु घरां दे विच लखां दी पुकार सुन रहे ने ते केवल गुरु ग्रंथ साहिब महाराज सुन रहे एक टाइम ते। साध संगत किसी विद्वान नूं पुछिया भी तेनूं दो मिंट देने आ गुरु ग्रंथ साहिब बारे बोल, उह कहिंदा मैं दो मिंट भी नहीं लैणे, वो कहना मैनू अद्धा मिनट बहुत है, बोलन लग्या कहना जो सारी दुनिया का ज्ञान कट्ठा होया ते तां बने गुरु ग्रंथ साहिब महाराज, बोलन लग्या कहना जो सारी दुनिया की पावर शक्ति कट्ठी होई ते तां बने गुरु ग्रंथ साहिब, ते साध संगत हजे 30 सैकेंड रेंदे सी कहिंदे जो सारी दुनिया का प्यार कट्ठा होया, वाह वाह
ਇੱਕ ਘਰ ਦੇ ਵਿੱਚ ਇੱਕੋ ਜੇ ਮੱਤ ਵਾਲੇ ਬੰਦੇ ਰਹਿੰਦੇ, ਜੇ ਦੂਜਾ ਤੀਜਾ ਗਵਾਂਢੀ ਆ ਜਾਵੇ ਭਾਂਡੇ ਖੜਕ ਜਾਂਦੇ। ਪਰ ਇੱਥੇ ਭਗਤ ਧੰਨਾ ਜੀ, ਸੈਣ ਨਾਈ ਜੀ, ਭਗਤ ਨਾਮਦੇਵ ਜੀ ਸਾਰੇ ਹੀ, ਜਦੋਂ ਸਾਰੇ ਧਰਮਾਂ ਦਾ ਸਾਰੇ ਸੰਸਾਰ ਦਾ ਪਿਆਰ ਇਕੱਠਾ ਹੋਇਆ ਤੇ ਤਾਂ ਬਣੇ ਗੁਰੂ ਗ੍ਰੰਥ ਸਾਹਿਬ ਜੀ। ਤੇ ਉਹਨੇ ਲਾਸਟ 'ਚ ਗੱਲ ਮੁਕਾ ਦਿੱਤੀ, ਜਦੋਂ ਸਾਰੀ ਦੁਨੀਆਂ ਦੇ ਗੁਰੂਆਂ ਦੀ ਸਤਿਯੁਗ ਤ੍ਰੇਤਾ ਦੁਆਪਰ ਤੇ ਲਾ ਲਓ ਕਲਯੁਗ, ਜਦੋਂ ਚਾਰੇ ਯੁੱਗਾਂ ਦੀ ਪਾਵਰ ਸ਼ਕਤੀ ਇਕੱਠੀ ਹੋਈ ਤੇ ਤਾਂ ਬਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਿੱਡੀ ਵੱਡੀ ਗੱਲ ਹੈ। ਪਰ ਅੱਜ ਇੱਥੇ ਆਏ ਹਾਂ, ਆ ਕਿੰਨੀ ਸੰਗਤ, ਡੱਬੇ ਮਠਿਆਈਆਂ, ਸਾਧ ਸੰਗਤ ਕਿੰਨਾ ਕੁਛ ਲੈ ਕੇ ਆ ਰਹੇ ਨੇ। ਪਰ ਅਰਦਾਸ ਕਦੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਜੇ ਤੇਰੇ ਦਰ ਤੇ ਆਇਆ ਤੇ ਕਿਰਪਾ ਕਰੋ ਸਾਡੇ ਤੇ ਵੀ ਇੱਕ ਵਾਰੀ ਨਜ਼ਰ ਕਰ ਦਿਓ, ਸਾਡੇ ਅੰਦਰ ਵੀ ਸਿੱਖੀ ਦੀ ਦਾਤ, ਸਿੱਖੀ ਦਾ ਪਿਆਰ ਪੈਦਾ ਕਰ ਦਿਓ। ਕਰੀਏ ਜਰਾ ਅਰਦਾਸ, ਜਿੱਥੇ ਤੁਸੀਂ ਮੱਥਾ ਟੇਕ ਰਹੇ ਹੋ, ਜਿੱਥੇ ਤੁਸੀਂ ਬੈਠੇ ਹੋ, ਅਰਦਾਸ ਕਰੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ। ਕਿਹੜੀ ਨਦਰ ਮੇਰੇ ਸਤਿਗੁਰ ਵਾਲੀ, ਮਹਾਰਾਜ ਆਪਣੀ ਨਜ਼ਰ ਕਰ ਦਿਓ ਸਾਡੇ। ਬਿਨਾ ਨਦਰ ਤੋਂ ਅਸੀਂ ਜੁੜ ਨਹੀਂ ਸਕਦੇ, ਬਿਨਾ ਨਦਰ ਤੋਂ ਬਾਣੀ ਪੜ ਨਹੀਂ ਸਕਦੇ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਕਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਕਾਲੀ, ਰਹਿਮਤਾ ਕਰਿਓ ਜੀ ਜ਼ਰੂਰ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਕਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਜ਼ਰੂਰ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਜ਼ਰੂਰ। ਰਹਿਮਤਾ ਕਰਿਓ ਹਜੂਰ ਚੋਲੀਆਂ ਭਰਿਓ ਜੀ ਹਜੂਰ, ਹਜੂਰ ਚੋਲੀਆਂ ਭਰਿਓ ਜੀ, ਰਹਿਮਤਾ ਕਰਿਓ ਜੀ ਹਜੂਰ ਚੋਲੀਆਂ ਭਰਿਓ ਜੀ ਹਜੂਰ, ਰਹਿਮਤਾ ਕਰਿਓ ਜੀ ਹਜੂਰ ਚੋਲੀਆਂ ਭਰਿਓ ਜੀ ਹਜੂਰ, ਰਹਿਮਤਾ ਕਰਿਓ ਜੀ ਜ਼ਰੂਰ ਚੋਲੀਆਂ ਭਰਿਓ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਹਜ਼ੂਰ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਹਜ਼ੂਰ। ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਹਜ਼ੂਰ। ਇੱਕ ਵਾਰੀ ਦਾਸ ਸਾਰੀ ਸੰਗਤ ਬੋਲੇ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਨਦਰ ਮੇਰੇ ਸਤਿਗੁਰ ਵਾਲੀ ਕਦੇ ਨਾ ਜਾਵੇ ਖਾਲੀ, ਰਹਿਮਤਾ ਕਰਿਓ ਜੀ ਬੋਲੋ। ਨਦਰ ਮੇਰੇ ਕਦੇ ਨਾ, ਨਦਰ ਮੇਰੇ ਕਦੇ ਨਾ, ਰਹਿਮਤਾ ਉਹ ਤੇ ਰਹਿਮਤਾਂ ਕਰਨ ਨੂੰ ਤਿਆਰ ਹੈ, ਉਹ ਤੇ ਬਖਸ਼ਿਸ਼ਾਂ ਕਰਨ ਨੂੰ ਤਿਆਰ ਹੈ। ਕੀ ਅਸੀਂ ਬਖਸ਼ਿਸ਼ਾਂ ਲੈਣੀਆਂ ਚਾਹੁੰਦੇ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਿੱਲੀ ਚਾਂਦਨੀ ਚੌਂਕ, ਪਿਆਰਿਓ ਅੱਜ ਲਾਈਟਾਂ ਦਿਸਦੀਆਂ, ਅੱਜ ਸਟੇਜ ਦਿਸਦੀ ਹੈ। ਜਦੋਂ ਕਿਸੇ ਦੀ ਕੋਠੀ ਦੇਖਦੇ ਹਾਂ ਨਾ ਆਪਾਂ, ਧਿਆਨ ਦੇਣਾ,
ਜਦੋਂ ਕਿਸੇ ਦੀ ਗੱਡੀ ਦੇਖਦੇ ਹਾਂ, ਕਿਸੇ ਕੋਲ ਮਾਇਆ ਦੇਖਦੇ ਹਾਂ ਤੇ ਕਹਿੰਦੇ ਹਾਂ ਵੀ ਇਹਦੇ ਬਜ਼ੁਰਗਾਂ ਨੇ ਬੜੀ ਮਿਹਨਤ ਕੀਤੀ ਹੋਣੀ ਤਾਂ ਜੇ ਕੋਠੀ ਬਣੀ। ਪਰ ਕਦੀ ਤੁਸੀਂ ਆਹ ਜਿਹੜੀਆਂ ਰੌਣਕਾਂ ਦੇਖ ਰਹੇ ਹੋ ਇਹਦੇ ਪਿੱਛੇ ਗੁਰੂ ਦੀ ਮਿਹਨਤ ਦੇਖੀ? ਮਹਾਰਾਜ ਕਹਿੰਦੇ ਰੇਤ ਅੱਕ ਆਹਾਰ ਕਰ, ਤੂੰ ਤੇ ਡਬਲ ਬੈਡਾਂ ਤੇ ਸੌਣਾ ਸੀ, ਰੇਤਾ ਖਾਧਾ ਅੱਕ ਖਾਧੀ, ਰੋੜਾਂ ਦੀ ਗੁਰ ਕਰੀ ਵਿਛਾਈ। ਮੈਂ ਕੱਲ ਤੁਹਾਡੀਆਂ ਬਾਹਾਂ ਖੜੀਆਂ ਕਰਾਈਆਂ ਸੀ, ਮਹਾਂਪੁਰਸ਼ ਪਹੁੰਚ ਕੇ ਤੇ ਵਿਚਾਰ ਵਿੱਚ ਰਹਿ ਗਈ ਵੀ ਕਿੰਨੇ ਕੁ ਲੋਕ ਨੇ ਜਿਹੜੇ ਅੱਜ ਗੁਰੂ ਦੀ ਖੁਸ਼ੀ ਲੈਣੀ ਚਾਹੁੰਦੇ ਨੇ। ਤੁਸੀਂ ਸਾਰਿਆਂ ਨੇ ਬਾਹਾਂ ਖੜੀਆਂ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਜਦੋਂ ਚਾਂਦਨੀ ਚੌਂਕ ਸ਼ਹੀਦੀ ਦੇਣੀ ਸੀ ਨਾ, ਆਹ ਪੰਗਤੀਆਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ ਤੇ ਮਹਾਰਾਜ ਨੇ ਕਾਗਜ਼ ਤੇ ਲਿਖ ਦਿੱਤੀਆਂ। ਕਹਿੰਦੇ ਕਾਗਜ਼ ਦੇ ਉੱਤੇ ਜੇ ਬਾਣੀ ਆ ਗਈ ਤੇ ਕਾਗਜ਼ ਵੀ ਪੂਜਣ ਯੋਗ ਹੋ ਗਿਆ। ਧੰਨ ਸੋ ਕਾਗਜ਼ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਭਾਈ ਜੈਤਾ ਜੀ ਕਾਗਜ਼ ਦੇ ਉੱਤੇ ਲਿਖਿਆ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋ ਤੇ ਉਪਾਏ। ਦੇਖਿਓ ਅੱਜ ਅਸੀਂ ਸਾਰੇ ਇੱਥੇ ਆਏ ਹਾਂ, ਕਿਤੇ ਆਲਾ ਦੁਆਲਾ ਘੁੰਮਦੇ ਨਾ ਰਹਿ ਜਾਈਏ, ਕਿਤੇ ਸਾਧ ਸੰਗਤ ਘੜੀਆਂ ਤੇ ਟਾਈਮ ਨਾ ਦੇਖਦੇ ਰਹਿ ਜਾਈਏ, ਕਿਤੇ ਲੰਗਰ ਛੱਕ ਕੇ ਖਾਲੀ ਹੱਥ ਨਾ ਚਲੇ ਜਾਈਏ, ਕੁਛ ਲੈ ਕੇ ਜਾਈਏ। ਗੁਰੂ ਤੇਗ ਬਹਾਦਰ ਸਾਹਿਬ ਕਾਗਜ਼ ਤੇ ਲਿਖਦੇ ਨੇ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਤੇ ਸਾਧ ਸੰਗਤ ਚਿੱਠੀ ਲਿਖ ਕੇ ਦੇ ਦਿੱਤੀ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਏ। ਜਿਨ੍ਹਾਂ ਦੇ ਦਿਨ ਮਨਾ ਰਹੇ ਹੋ, ਕਦੀ ਉਹਦੀ ਖੁਸ਼ੀ ਲੈਣ ਦਾ ਤਰੀਕਾ ਵੀ ਸਿੱਖ ਲਈਏ। ਚਿੱਠੀ ਪਹੁੰਚ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਪਹੁੰਚਾਈ ਬਾਬਾ ਜੀਵਨ ਸਿੰਘ ਜੀਆਂ ਨੇ, ਭਾਈ ਜੈਤਾ ਜੀਆਂ ਨੇ। ਜਦੋਂ ਚਿੱਠੀ ਪਹੁੰਚੀ ਨਾ ਤੇ ਮਹਾਰਾਜ ਨੇ ਪੜ੍ਹ ਲਿਆ, ਕਹਿੰਦੇ ਹੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਪੇਪਰ ਨਾ ਪਾਓ, ਇਹ ਚਿੱਠੀ ਵਿੱਚ ਤੁਸੀਂ ਲਿਖਿਆ ਵੀ ਮੇਰੇ ਹੱਥ ਹੁਣ ਕੁਛ ਵੀ ਨਹੀਂ, ਮੈਂ ਕੀ ਕਰਾਂ। ਚਿੱਠੀ ਦਾ ਜਵਾਬ ਬਾਣੀ ਦੁਆਰਾ ਦਿੱਤਾ। ਐਸੀ ਸ਼ਰਧਾ ਮੈਂ ਫੇਰ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜਿੰਨੇ ਆਪਾਂ ਬੈਠੇ ਹਾਂ ਮੈਨੂੰ ਸੱਚ ਸੱਚ ਦੱਸੋ, ਬਾਹਾਂ ਖੜੀਆਂ ਅੱਜ ਫੇਰ ਕਰ ਦਿਓ ਵੀ ਕਿੰਨੇ ਅਸੀਂ ਗੁਰੂ ਦੀ ਖੁਸ਼ੀ ਲੈਣਾ ਚਾਹੁੰਦੇ ਹਾਂ, ਕਰਿਓ ਜਰਾ ਬਾਹਾਂ ਖੜੀਆਂ। ਦੇਖ ਲਓ ਆਹ ਜੇ ਖੁਸ਼ੀਆਂ ਲੈਣੀਆਂ ਤੇ ਸਾਧ ਸੰਗਤ ਆਹ ਪੰਗਤੀ ਅੱਜ ਹਿਰਦੇ ਚ ਵਸਾ ਕੇ ਜਾਇਓ, ਇਹ ਸ਼ਰਧਾ ਹਿਰਦੇ ਚ ਵਸਾ ਕੇ ਜਾਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਹ ਪੰਗਤੀ ਲਿਖੀ ਹੈ ਗੁਰੂ ਗ੍ਰੰਥ ਸਾਹਿਬ ਨੇ। ਆਹ ਜਿਹੜੀ ਪੱਗ ਬੰਨੀ ਨਾ ਮੈਂ ਜਦੋਂ ਹਜ਼ੂਰ ਸਾਹਿਬ 40 ਦਿਨ ਗਿਆ, ਇਹ ਪੱਗ ਮੈਨੂੰ ਉਹਨਾਂ ਨੇ ਉੱਥੇ ਬੰਨੀ ਸੀ। ਤੇ ਸਾਧ ਸੰਗਤ ਪੰਗਤੀ ਲਿਖੀ, ਬਲ ਹੋਆ ਬੰਧਨ ਛੁਟੇ, ਸਭ ਕੁਛ ਹੋਤ ਉਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੈਂ। ਮਹਾਰਾਜ ਤੁਸੀਂ ਕਹਿੰਦੇ ਹੋ ਮੇਰੇ ਹੱਥ ਕੱਖ ਵੀ ਨਹੀਂ, ਔਰੰਗਜ਼ੇਬ ਨੇ ਆ ਕੇ ਮੇਰੇ ਤੇ ਧਾਵਾ ਬੋਲ ਦਿੱਤਾ। ਮਹਾਰਾਜ ਔਰੰਗਜ਼ੇਬ ਕੀ, ਔਰੰਗਜ਼ੇਬ ਦਾ ਪਿਓ ਵੀ ਜੇ ਆ ਜਾਵੇ ਵੀ ਤਾਂ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੋਰਚੇ ਲੱਗੇ ਨਾ ਪੰਜਾਬ ਦੇ ਵਿੱਚ, ਕਿੰਨੇ ਥਾਂ ਤੇ ਸੰਗਤਾਂ ਜਾਗੀਆਂ ਹੋਈਆਂ ਨੇ। ਬਰਗਾੜੀ ਦੇ ਵਿੱਚ ਸਿੰਘ ਸਾਹਿਬ ਬੈਠੇ ਹੋਏ ਨੇ, ਸਾਧ ਸੰਗਤ ਅੱਜ 90 ਦਿਨਾਂ ਤੋਂ ਉੱਤੇ ਮੋਰਚਾ ਹੋ ਗਿਆ, ਪਰ ਜਿਸ ਗੁਰੂ ਦੀ ਖਾਤਰ ਬੈਠੇ ਨੇ ਕੀ ਉਹ ਗੁਰੂ ਸਾਧ ਸੰਗਤ ਦੇਖਦਾ ਨਹੀਂ? ਸਾਰੇ ਪੰਜਾਬ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਨਾਮ ਦੀ ਗੱਲ ਹੋ ਰਹੀ ਹੈ। ਹੋਰ ਜਿਸ ਸਦਨ ਦੇ ਵਿੱਚ ਵਿਧਾਇਕ ਜਾਂਦੇ ਨੇ ਵੋਟਾਂ ਦੀ ਗੱਲ, ਲੋਕਾਂ ਦੀ ਗੱਲ ਕਰਨ, ਅੱਜ ਉਸ ਸਦਨ ਦੇ ਵਿੱਚ ਮੈਂ ਜਿੱਥੇ ਇੱਕ ਪਾਸੇ ਦੁੱਖ ਵੀ ਹੁੰਦਾ ਬੇਅਦਬੀ ਦਾ, ਪਰ ਮੈਨੂੰ ਮਾਣ ਵੀ ਹੋ ਰਿਹਾ ਵੀ ਜੇ ਉਸ ਸਦਨ ਵਿੱਚ ਕਿਸੇ ਗ੍ਰੰਥ ਦੀ ਗੱਲ ਹੋਈ ਤੇ ਕੇਵਲ ਤੇ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋਈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸਾਧ ਸੰਗਤ ਉੱਤੇ ਗੱਲ ਹੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਪਰ ਗੱਲ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਹੋਰ ਸਾਧ ਸੰਗਤ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਪਾਵਰ ਨਹੀਂ? ਮਹਾਰਾਜ ਤੱਤੀ ਤਵੀ ਤੇ ਆਸਣ ਲਾਇਆ ਤੇ ਸਾਨੂੰ ਲੋਕਾਂ ਨੂੰ ਜਗਾਇਆ। ਗੁਰੂ ਤੇਗ ਬਹਾਦਰ ਸਾਹਿਬ ਦੀ ਚਾਂਦਨੀ ਚੌਕ ਚ ਸ਼ਹੀਦ ਹੋਏ ਤੇ ਸੁੱਤੀ ਹੋਈ ਕੌਮ ਨੂੰ ਜਗਾਇਆ, ਤੇ ਸਾਧ ਸੰਗਤ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਜਗਾ ਰਹੇ ਨੇ। ਐ ਲੋਕੋ ਜਾਓ ਜਾਗੋ, ਐਸੇ ਉਪਰਾਲੇ ਸਾਨੂੰ ਜਗਾਉਣ ਵਾਸਤੇ ਹੈ।
ਵੀ ਤੁਹਾਡੇ ਜ਼ਿੰਦਗੀ 'ਚ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਹੀਂ ਤੇ ਕੱਖ ਵੀ ਨਹੀਂ। ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੋ ਕਹੋ ਨਾਨਕ ਅਬ ਓਟ ਹਰ। ਇੱਧਰ ਕਿਹਾ ਬਲ ਹੋਆ ਬੰਧਨ ਝੁੱਟੇ ਸਭ ਕਿਛੁ ਹੋਟ ਉਪਾਏ ਨਾਨਕ ਸਭ ਕਿਛੁ ਤੁਮਰੈ ਹੱਥ ਮੈਂ। ਮਹਾਰਾਜ ਮੈਨੂੰ ਨਾ ਇਹ ਕਹੋ, ਸਭ ਕੁਛ ਤੁਹਾਡੇ ਹੱਥ ਵਿੱਚ ਹੈ। ਬੋਲਿਓ ਜਰਾ, ਤੁਸੀਂ ਚਾਹੋ ਤੇ ਰਾਜੇ ਨੂੰ ਭਿਖਾਰੀ ਬੋਲੋ ਬਣਾ ਸਕਦੇ ਹੋ। ਤੁਸੀਂ ਚਾਹੋ ਤੇ ਭਿਖਾਰੀ ਨੂੰ ਰਾਜਾ ਬਣਾ ਸਕਦੇ ਹੋ, ਬਣਾ ਸਕਦੇ ਹੋ। ਤੁਸੀਂ ਚਾਹੋ ਕੀ ਨਹੀਂ ਕਰ ਸਕਦੇ। ਤੇ ਸਾਧ ਸੰਗਤ ਐਸੀ ਸ਼ਰਧਾ ਜੀ ਅੱਜ ਗੁਰੂ ਗ੍ਰੰਥ ਸਾਹਿਬ ਤੇ ਸਾਡੀ ਬਣ ਜਾਵੇ, ਮੈਂ ਸੱਚੀ ਕਹਿੰਦਾ ਜੇ ਐਸੀ ਸ਼ਰਧਾ ਬਣ ਜਾਵੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਢਹਿਣ ਦੀ ਦੇਰੀ ਆ, ਗੁਰੂ ਦੀ ਬਖਸ਼ਣ ਦੀ ਕੋਈ ਦੇਰੀ ਨਹੀਂ ਹੈ। ਆਤ ਸ੍ਰੀ ਅਕਾਲ। ਆਓ ਜਰਾ ਇੱਕ ਵਾਰੀ ਬੋਲ ਵੀ ਲਓ ਸਾਰੇ ਗੱਜ ਵੱਜ ਕੇ, ਐਸੇ ਗੁਰ ਕੋ ਬਲ ਬਲ ਜਾਈਏ, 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 ਐਸੇ ਗੁਰ ਕੋ ਬਲ ਬਲ ਜਾਈਏ। ਆਪ ਮੁਕਤ ਮੋਹਿ ਤਾਰੇ, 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 ਆਪ ਮੁਕਤ ਮੋਹਿ ਤਾਰੇ ਜੀ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ। ਅੱਜ ਸਨੌਰ ਵਿਖੇ ਇਹ ਲਾਈਟਾਂ ਦੇ ਇਹ ਡੈਕੋਰੇਸ਼ਨ ਦੇ ਦਰਸ਼ਨ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਮਹਾਰਾਜ ਜੀ, ਜੇ ਤੁਸੀਂ ਨਾ ਆਉਂਦੇ ਅੱਜ ਸਾਨੂੰ ਐਸੀ ਸ਼ਾਂਤੀ ਨਹੀਂ ਸੀ ਮਿਲਣੀ। ਜੇ ਪਿਆਰ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ ਤੇ ਬੋਲ ਦਿਓ ਜਰਾ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾਂ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾਂ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾਂ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਚੱਲ ਆਈਆਂ ਨਾਲ ਬੁਹਾਰਾਂ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬੁਹਾਰਾਂ, ਚੱਲ ਆਈਆਂ ਨਾਲ ਬੁਹਾਰਾਂ, ਆਈਆਂ ਨਾਲ ਬੁਹਾਰਾਂ, ਆਈਆਂ ਨਾਲ ਬੁਹਾਰਾਂ, ਆਈਆਂ ਨਾਲ ਬੁਹਾਰਾਂ, ਚੱਲ ਆਈਆਂ ਨਾਲ ਬੁਹਾਰਾਂ, ਚੱਲ ਆਈਆਂ ਨਾਲ ਬੁਹਾਰਾਂ, ਚੱਲ ਆਈਆਂ ਨਾਲ ਬੁਹਾਰਾਂ, ਚੱਲ ਆਈਆਂ ਨਾਲ ਬੁਹਾਰਾਂ, ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾਂ, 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 ਜੀ ਗੁਰੂ ਗ੍ਰੰਥ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਪਿਆਰ ਕਰਨ ਦੀ ਯਾਦ ਸਿਖਾਉਂਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਉਪਦੇਸ਼ ਦਿੰਦੀ ਹੈ, ਕਿਸੇ ਨੂੰ ਮਾੜਾ ਨਾ ਕਹੋ, ਇਹ ਨਾ ਕਹੋ ਮੈਂ ਹੀ ਰੱਬਾਂ ਮੇਰੇ ਵਰਗਾ ਕੋਈ ਨਹੀਂ, ਆਪਸ ਕਹੋ ਜੋ ਜਾਣੇ ਨੀਚਾ ਸੋ ਬਣੀਐ। ਅੱਜ ਇੱਕ ਧੜਾ ਖੜਾ ਹੋ ਗਿਆ ਜਿਹੜੇ ਕਹਿੰਦੇ ਕੁਦਰਤੀ ਰੱਬ ਹੈ, ਕੁਦਰਤੀ ਮਹਾਰਾਜ ਨੇ ਤਾਂ ਤੁਹਾਨੂੰ ਇਹ ਚੋਂ ਬਾਹਰ ਕੱਢਿਆ ਸੀ, ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਜੀ ਕੇਵਲ ਗਿਆਨ ਦਾ ਵਿਸ਼ਾ ਹੈ, ਮਹਾਰਾਜ ਨੇ ਤੇ ਸਾਧ ਸੰਗਤ ਕਿਹਾ ਸੀ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ,
ਨਾਲੇ ਫਿਰ ਪੰਗਤੀ ਪੜ੍ਹ ਦੇਣਗੇ ਕਹਿੰਦੇ ਕੁਦਰਤ ਦਿਸੈ ਕੁਦਰਤ ਸੁਣੀ ਹੈ ਕੁਦਰਤ ਭਉ ਸੁਖਸਾਰ ਵੀ ਕੁਦਰਤ ਦੇ ਵਿੱਚ ਪੰਛੀਆਂ ਦੇ ਵਿੱਚ ਟਹਿਣੀਆਂ 'ਚ ਹਰ ਪਾਸੇ ਰੱਬ ਦਿਸਦਾ ਨਾਲੇ ਇਹ ਗੱਲ ਕਹਿਣਗੇ ਪਰ ਮੈਨੂੰ ਸਮਝ ਨਹੀਂ ਆਉਂਦਾ ਕੁਦਰਤ ਵਿੱਚੋਂ ਰੱਬ ਦਿਸਦਾ ਤੇ ਕਹਿੰਦੇ ਬੰਦੇ ਵਿੱਚੋਂ ਠੱਗ ਦਿਸਦਾ ਕਿਉਂ ਸਦਨਾ ਕੁਦਰਤ ਦੇ ਵਿੱਚੋਂ ਰੱਬ ਦਿਸਦਾ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਅਸੀਂ ਆਪਣੇ ਮੁਤਾਬਕ ਨਾ ਢਾਲੀਏ ਵੀ ਜੋ ਅਸੀਂ ਕਹਿ ਦਿੱਤਾ ਇੱਕ ਨਾ ਕਿਸੇ ਬੰਦੇ ਦੇ ਹੱਥ ਵਿੱਚ ਮਸ਼ਾਲ ਆ ਗਈ ਉਹ ਹੁਣ ਮਸ਼ਾਲ ਉਹਨੂੰ ਕਿਹਾ ਵੀ ਕੀ ਕਰਨਾ ਚਾਹੀਦਾ ਜਿਹੜੀ ਅੱਗ ਦੀ ਮਸ਼ਾਲ ਹੁੰਦੀ ਨਾ ਧਿਆਨ ਦਿਓ ਜਰਾ ਉਹ ਕਹਿੰਦਾ ਇਹ ਅੱਗ ਲਾਉਣ ਲਈ ਹੈ ਇਹ ਅੱਗ ਮਸ਼ਾਲ ਕੀ ਕੰਮ ਕਰਨ ਲਈ ਕਹਿੰਦੇ ਲੋਕਾਂ ਦੇ ਘਰ ਫੂਕੋ ਇੱਕ ਸਿਆਣਾ ਬੰਦਾ ਸੀ ਉਹ ਕਹਿੰਦਾ ਨਹੀਂ ਪਿਆਰਿਆ ਇਹ ਅੱਗ ਲਾਉਣ ਲਈ ਨਹੀਂ ਹੈ ਇਹ ਗਿਆਨ ਵਰਤਾਉਣ ਲਈ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਤੋੜਨ ਵਾਸਤੇ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਜੋੜਨ ਵਾਸਤੇ ਸਾਧ ਸੰਗਤ ਬਾਣੀ ਨਾਲ ਜੋੜੀਏ ਸ਼ਬਦ ਨਾਲ ਜੋੜੀਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਜੂਰ ਸਾਹਿਬ ਦੀ ਧਰਤੀ ਕਿਹਾ ਪਿਆਰਿਓ ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਥ ਵਿੱਚੋਂ ਕਰ ਲਿਓ ਜੇ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਕਰ ਲਿਓ ਸਾਧ ਸੰਗਤ ਆਓ ਮਹਾਂਪੁਰਸ਼ ਪਹੁੰਚ ਚੁੱਕੇ ਨੇ ਮੈਂ ਬੋਲ ਕੇ ਧਾਰਨਾ ਇਹ ਆਪਣੇ ਕੀਰਤਨ ਦੀ ਸਮਾਪਤੀ ਕਰਾਂ ਮਹਾਂਪੁਰਸ਼ਾਂ ਦਾ ਸਮਾਂ ਹੈ ਹੋਰ ਸਾਧ ਸੰਗਤ ਅੱਜ ਇਹ ਭਾਵਨਾ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਆਪਾਂ ਸਮਾਪਤੀ ਕਰੀਏ ਮਹਾਰਾਜ ਕਿਰਪਾ ਕਰੋ ਅਸੀਂ ਡੁੱਬ ਰਹੇ ਹਾਂ ਦੁੱਖਾਂ ਦੇ ਵਿੱਚ ਵਹਿਮਾਂ ਵਿੱਚ ਭਰਮਾਂ ਵਿੱਚ ਕਲੇਸ਼ਾਂ ਦੇ ਵਿੱਚ ਡੁੱਬ ਰਹੇ ਹਾਂ ਈਰਖਾ ਦੁਈ ਦਵੈਸ਼ ਦੇ ਵਿੱਚ ਕਿਰਪਾ ਕਰੋ ਸਾਨੂੰ ਤਾਰ ਲਓ ਤੁਹਾਡੇ ਅੱਗੇ ਅਰਦਾਸ ਹੈ ਜਰ ਬੋਲਿਓ ਜਰ Vaheguru, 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 Vaheguru,
विश्वास रखो, खवार ना होइए। जे खवार हो भी गए ना, फिर अंत नु मिलना ही पैना। खवार होए सब मिलेंगे, बचे जो होए बचूगा वही। आज आ जाओ पंजा साला नु, दसा साला नु, और साध संगत बाबा अतर सिंह जी मस्तुआना साहब वाले दिल्ली रामलीला ग्राउंड विच सारे राजे इकट्ठे होए इक स्टेज ते, ते गुरु ग्रंथ साहब वाल हाथ करके कहंदे ने, एक पासे राजे बैठे, एक पासे गुरु ग्रंथ साहिब। ऐसी भावना बाबा अतर सिंह मस्तुआने वाले
ਤੇ ਕਹਿੰਦੇ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਕੋਈ ਹਰ ਸਮਾਨ ਨਹੀਂ ਰਾਜਾ ਕਹਿੰਦੇ ਆ ਰਾਜਿਆਂ ਦੇ ਮਗਰ ਨਾ ਚੱਲੋ ਇਹ ਤੇ ਅੱਜ ਹੈ ਪਤਾ ਨੀ ਕੱਲ ਨੂੰ ਕਿਸੇ ਨੇ ਹੋਣਾ ਕਿ ਨਹੀਂ ਹੋਣਾ ਕਹਿੰਦੇ ਇਸ ਰਾਜੇ ਦੀ ਬਾਂਹ ਫੜ ਲਓ ਜਿਹੜਾ ਲੋਕ ਵਿੱਚ ਵੀ ਨਾਲ ਹੈ ਤੇ ਅੱਗੇ ਜਾਓਗੇ ਅੱਗੇ ਵੀ ਗੁਰੂ ਗ੍ਰੰਥ ਸਾਹਿਬ ਤੁਹਾਡੀ ਸਹਾਇਤਾ ਕਰੇ ਸੋ ਮਹਾਂਪੁਰਸ਼ ਬਿਲਕੁਲ ਆਪਣੇ ਸਮੇਂ ਤੇ ਪਹੁੰਚ ਚੁੱਕੇ ਨੇ ਹੋਰ ਸਾਧ ਸੰਗਤ ਮਹਾਂਪੁਰਸ਼ਾਂ ਤੋਂ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਬਾਬਾ ਬੁੱਢਾ ਸਾਹਿਬ ਗ੍ਰੰਥੀ ਸਭਾ ਹੋਰ ਸੰਗਤਾਂ ਆਨੰਦ ਮਾਣਦੀਆਂ ਇਹ ਸਮੇਂ ਦਾ ਇੰਤਜ਼ਾਰ ਕਰਦੇ ਨੇ ਇੱਕ ਇੱਕ ਮਿੰਟ ਬਹੁਤ ਕੀਮਤੀ ਹੈ ਸੋ ਸਾਧ ਸੰਗਤ ਅੱਜ ਦਾ ਸਾਰਾ ਹੀ ਪ੍ਰੋਗਰਾਮ ਗੁਰਦੁਆਰਾ ਸੰਸਰ ਸਾਹਿਬ ਦਾ ਫੇਸਬੁੱਕ ਪੇਜ ਬਣਿਆ ਜਦੋਂ ਤੁਸੀਂ ਟਾਈਪ ਕਰੋਗੇ ਗੁਰਦੁਆਰਾ ਸੰਸਰ ਸਾਹਿਬ ਸੈਕਟਰ 38 ਵੈਸਟ ਫੇਸਬੁੱਕ ਉੱਤੇ ਇਹ ਸਾਰਾ ਹੀ ਲਾਈਵ ਜਦੋਂ ਯੂਟਿਊਬ 'ਤੇ ਦੇਖਣਾ ਹੋਵੇ ਤਾਂ SYO ਮੀਡੀਆ ਟਾਈਪ ਕਰੋ ਮਹਾਂਪੁਰਸ਼ਾਂ ਦੇ ਵੱਲੋਂ 4 ਸਕੂਲ 2 ਹਸਪਤਾਲ ਅਤੇ 70 ਗੁਰੂ ਘਰਾਂ ਦੀ ਸੇਵਾ ਹੁਣ ਤੱਕ ਹੋ ਚੁੱਕੀ ਤੁਹਾਡੇ ਲਾਗੇ ਫੋਕਲ ਪੁਆਇੰਟ ਗੁਰਦੁਆਰਾ ਸੰਸਰ ਸਾਹਿਬ ਬਣਿਆ ਜਿੱਥੇ 16, 17, 18 ਤਰੀਕ ਨੂੰ 14, 15, 16 ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਆਪ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ ਆਓ ਆਪਾਂ ਬੜੇ ਚਾਵਾਂ ਨਾਲ ਬੈਠੇ ਹਾਂ ਬੜੇ ਖੁਸ਼ੀਆਂ ਦੇ ਵਿੱਚ ਬੈਠੇ ਹਾਂ ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਕਰੀਏ ਵੀ ਸਾਰੀ ਸੰਗਤਾਂ ਨੂੰ ਆਪਣੇ ਕਮਾਏ ਹੋਏ ਵਚਨਾਂ ਦੁਆਰਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਨ ਦੀ ਕਿਰਪਾਲਤਾ ਕਰਨ ਇਹ ਖੁਸ਼ੀਆਂ ਇਹ ਚਾਓ ਜਕਾਰਾ ਦਾਸ ਆਪਣੇ ਵੱਲੋਂ ਤੇ ਬਾਹਾਂ ਖੜੀਆਂ ਕਰਕੇ ਤੇ ਗੱਜ ਵੱਜ ਕੇ ਜਿਨ੍ਹਾਂ ਅੰਦਰ ਚਾਓ ਹੈ ਜਕਾਰੇ ਦਾ ਜਵਾਬ ਦਿਓ ਤੇ ਸਾਸ ਨੂੰ ਅਗਲਾ ਸਮਾਂ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਸ਼ਾਂ ਤੋਂ ਸਰਵਣ ਕਰਨਾ ਬੋਲੇ